वाहेगुरु जी का खालसा वाहेगुरु जी की फतेह। किसान मजदूर एकता जिंदाबाद। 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 वाहेगुरु जी का खालसा वाहेगुरु जी की फतेह। जिहड़ा एजिटेशन हो रहा, यह जिहड़ा धरना दिता जा रहा, इस टाइम पूरा पंजाब पब्बां भार होया होया, इस टाइम पूरा दिल्ली नूं घेरी बैठा पंजाब। कल्ला पंजाब नहीं, हरियाणा, मध्य प्रदेश, यूपी, राजस्थान, उत्थों दे किसान जथेबंदियां ने चारों पासों घेरा पाया होया दिल्ली नूं। असीं वी उन्हां दी हौसला अफजाई दे लई, असीं वी उन्हां दा मनोबल उच्चा करन दे लई, साडे परिवार दे उह सारे मैंबर जिहड़े कोई अक्खां तों ब्लाइंड, कोई गुलाम बना के रख्या, कोई 20-20 सालां तों जिंदगी बतीत कर रहा सी अक्खां तों बिना, कोई निक्के निक्के बच्चे सड़कां ते भीख मंगण लई मजबूर, कुछ बजुर्ग अपाहज होए सड़कां ते जिंदगी बतीत करदे, कुछ इदां दे बजुर्ग बापू भगत सिंह वर्गे हाथ दे विच बापू ने किसान भारतीय किसान मजदूर एकता जिंदाबाद का नारा लाया। खुद आप 40-50 साल गुलामी कट्टी, बापू लाल चंद वाधवा जी के कीड़े पए हुए सी, नितिन वाधवा इन्हों का बेटा, ये भी कीड़े पए, रवि शंकर के भी कीड़े पए हुए सी, वीर दे निकू घर दे विच मेंटली अपसेट बहुत सालों तो बैठा, मनप्रीत सिंह टूटी पैर च कीड़े पए, ये वीर पिछले 10-11 साल चो घर के पिया मेंटली अपसेट, बलजिंदर वीर ने भी पैर के कीड़े पे हुए थी, कालू वीर घर के सिंगलों ने बन के रखे अपने ने, इदा ही हरजीत मेंटली अपसेट, ये वीर भी 11 साल तो मेंटली अपसेट कमरे च बंद, वाहगुरु घर संगलों ने बनया होया पिछले 6 साल तो, कूका बाई घर च पिया बहुत माड़े हालातों च, बलबीर बाई के पैर च कीड़े पे हुए थी, निका जहा कीमती सड़कों से रलने लिए मजबूर, बापू कद्दू का कन्न खा गए पूरा कीड़े, सर च कीड़े पे थी, दिलप्रीत बहुत माड़े हालात जिंदगी जीने लिए मजबूर है बच्चा मां बाप तो बिना, गोपाल बापू गुंगा ते बोला गुलामी भरी जिंदगी जीओ रहा, ध्रुव छावड़ा वीर मेंटली अपसेट दिल्ली तो ही आया हुआ साढ़े को वीर, बापू संत सिंह जी सड़क से रुल रहा सी, भाई प्रोफेसर साहब नरेंद्र सिंह बिक्की पटियाला यूनीवर्सिटी के प्रोफेसर सड़कों पर अपना कूड़ा कलंत खाने मजबूर, आशीष निका जहा बच्चा अपने बिछड़िया हुआ सड़कों पर रुलता सी, साडा हरिंदर वीर हाथ च कीड़े पे हुए जिंदगी नरक वर्गी जीने लिए मजबूर, दीपक गुलामी भरी जिंदगी बतीत कर रहा सी कुछ जालम लोगों के चुंगल के, बब्बी वीर की लत्त च कीड़े पे हुए, नीरज निके जे बच्चे नाल रेप करते रहे कुछ दरिंदे लोग, स्वामी मैंटली अपसेट सड़कों पर रुल रहा सी नरक वर्गा जीवन बतीत कर रहा, जस्सी वीर के पैर च कीड़े पे हुए सी सड़कों पर रुलता, जग्गा वीर सड़कों पर रुलता, बापू साडा नहिंग सिंह सोनी बाबा सड़कों पर रुलता, हैप्पी दरबार साहब के बाहर गेट से पे अमृतसर साहब च गुरु रामदास महाराज की धरती से कीड़िया तो खाधा जा रहा, मनोज गुलामी भरी जिंदगी ज्यों रहा, सोना बाई घर के मैंटली अपसेट नरक वर्गा जीवन, बापू पाला सिंह जी के सिर च कीड़े पे हुए, बापू आजाद दे भी मैंटली अपसेट घर सिर च लिफाफे बन्ने कपड़े बाहां नाल बन्ने, ये 22 साल तो घर च बन्नया हुआ जंटी, पाली बाबा घर के कोल ही अपने कूड़े के ढेर च पिया कूड़ा खांदा रहिंदा सी, बब्बू बाबा जिहदा काले दिनां दे विच काले दौर 84 दे विच पूरा परिवार पुलिस ने खत्म करता, शंकर नरक वर्गा जीवन बतीत कर रहा सड़क के उत्ते पिया, बापू दारा सिंह बाबा बकाला साहब गुरद्वारा साहब के बाहर बापू पैर च कीड़े पे हुए पिया, अजे अख च कीड़े पै गए नौजवान वीर के घर च पिया बिना इलाज तो तड़फ रहा, टोनी वीर कोटकपुरे तो लैके आता कूड़े के ढेर से सौंदा, प्रेम शर्मा 27 साल तो घर संगलों ने बन्नया भरावान वालियों, निकू छोटू ये भी मैंटली अपसेट सड़कों पर रुलने, पाला बाई सड़कों पर रुलता, साडा बलदेव ते इहदी मम्मी कमरे च बंद बहुत माड़े हालातों च, सरपंच साहब साढ़े सरपंच बाबू रमेश चंद शर्मा जी
ਗੁਲਾਮੀ ਭਰਿਆ ਜੀਵਨ ਬਤੀਤ ਕਰ ਰਹੇ ਸੋਢੀ ਸਾਹਿਬ ਲੋਕ ਮੱਥਾ ਟੇਕਣ ਲੱਗ ਗਏ ਡੇਰੀਆਂ ਜਟਾਵਾਂ ਹੋ ਗਈਆਂ ਲੋਕ ਕਹਿੰਦੇ ਬਾਬਾ ਵਾ ਮਜਬੂਰੀ ਨਹੀਂ ਦੇਖੀ ਬਾਪੂ ਛੱਤੀਸਗੜ੍ਹ ਤੋਂ ਆਇਆ ਚੂੜਾ ਟੁੱਟਿਆ ਹੋਇਆ ਇੱਥੇ ਆਪੇ ਹੀ ਆ ਗਿਆ ਤੁਰਦਾ ਤੁਰਾਉਂਦਾ ਸਾਡੇ ਕੋਲ ਕਿਤੇ ਗੁਰਪ੍ਰੀਤ ਪੂਰਾ ਪਰਿਵਾਰ ਖਤਮ ਹੋ ਗਿਆ ਕੋਈ ਸੰਭਾਲਣ ਵਾਲਾ ਨਹੀਂ ਬਲਜਿੰਦਰ ਪੂਰਾ ਪਰਿਵਾਰ ਖਤਮ ਹੋ ਗਿਆ ਕੋਈ ਸੰਭਾਲਣ ਵਾਲਾ ਨਹੀਂ ਨਿਰਮਲ ਪੂਰਾ ਪਰਿਵਾਰ ਖਤਮ ਹੋ ਗਿਆ ਕੋਈ ਸੰਭਾਲਣ ਵਾਲਾ ਨਹੀਂ ਪ੍ਰਿੰਸ ਪੂਰਾ ਪਰਿਵਾਰ ਖਤਮ ਹੋ ਗਿਆ ਕੀੜੇ ਪੈ ਗਏ ਲੱਤ 'ਚ ਕੋਈ ਸੰਭਾਲਣ ਵਾਲਾ ਨਹੀਂ ਧੀਰੂ ਵੀਰ ਸਾਡੇ ਨਾਲ ਸੇਵਾ ਕਰਾਉਂਦਾ ਵੀਰ ਸਾਡਾ ਇਹ ਵੀ ਬੜੇ ਮਾੜੇ ਹਾਲਾਤਾਂ 'ਚੋਂ ਨਿਕਲ ਕੇ ਆਇਆ ਬਾਪੂ ਰਹਿ ਕੋਟੀਆ ਸਾਡਾ ਸੁਰਜੀਤ ਇਕੱਲਾ ਹੀ ਕੋਈ ਸੰਭਾਲਣ ਵਾਲਾ ਨਹੀਂ ਸੜਕਾਂ 'ਤੇ ਰੁੜਦਾ ਸੀ ਪਰਿਵਾਰ ਖਤਮ ਹੋ ਗਿਆ ਇਹਦਾ ਰਮਤੇ ਦਾ ਅੱਜ ਤੱਕ ਪਤਾ ਨਹੀਂ ਲੱਗਿਆ ਫਿਰੋਜ਼ਪੁਰ ਤੋਂ ਮਿਲਿਆ ਸੀ ਲੱਤ ਟੁੱਟੀ ਹੋਈ ਦੀ ਕੌਣ ਆ ਕਿੱਥੋਂ ਆ ਨਾ ਦੱਸ ਪਾ ਰਿਹਾ ਇੱਦਾਂ ਹੀ ਗੁੰਗਾ ਬਾਪੂ ਇਹ ਵੀ ਆਪਦੇ ਬਾਰੇ ਕੁਛ ਵੀ ਨਹੀਂ ਦੱਸ ਪਾਉਂਦਾ ਅੱਜ ਤੱਕ ਇਹਦਾ ਪਤਾ ਨਹੀਂ ਲੱਗਿਆ ਕੌਣ ਆ ਕਿੱਥੋਂ ਆ ਇਹ ਇੱਦਾਂ ਹੀ ਬਾਪੂ ਤਰਸੇਮ ਲਾਲ ਬਾਪੂ ਕੰਦੋਲਿਆਂ ਤੋਂ ਲੈ ਕੇ ਆਉਂਦਾ ਸੀ ਬਾਪੂ ਦੀ ਧਰਮ ਪਤਨੀ ਅਤੇ ਬਾਪੂ ਕਮਰੇ 'ਚ ਪਏ ਸੀ 4 ਸਾਲਾਂ ਦੀ ਟੋਇਲਟ ਵੀ ਕਮਰੇ 'ਚ ਹੀ ਪਈ ਸੀਗੀ ਯਾਨੀ ਕਿ ਇੱਦਾਂ ਇੱਦਾਂ ਦੀਆਂ ਜ਼ਿੰਦਗੀਆਂ ਇੱਦਾਂ ਹੀ ਬਾਪੂ ਯਾਦਵ ਕੈਲਾਸ਼ ਯਾਦਵ ਦੀ ਲੱਤ ਟੁੱਟੀ ਹੋਈ ਸੀ ਬਹੁਤ ਮਾੜੇ ਹਾਲਾਤਾਂ 'ਚ ਸੜਕਾਂ 'ਤੇ ਘੁੰਮਦਾ ਸੀ ਇਹ ਕਾਕੂ ਦਾਸ ਨੂੰ ਕੋਈ ਛੱਡ ਗਿਆ ਇੱਥੇ ਸਾਡੇ ਕੋਲ ਅੱਜ ਤੱਕ ਨਹੀਂ ਪਤਾ ਲੱਗਿਆ ਕੌਣ ਆ ਬੱਚਾ ਬਾਪੂ ਗਿੰਦਰ ਮੋਹਨ ਸਿੰਘ ਅੱਖਾਂ ਤੋਂ ਬਿਨਾਂ ਜ਼ਿੰਦਗੀ 'ਚ ਆਉਂਦਾ ਰਾਜਿਆਂ ਦੇ ਸ਼ਹਿਰ ਫਰੀਦਕੋਟ ਦੇ ਵਿੱਚ ਅੱਖਾਂ ਤੋਂ ਬਿਨਾਂ ਸੜਕਾਂ 'ਤੇ ਰੁੜ ਰੁੜ ਕੇ ਜ਼ਿੰਦਗੀ 'ਚ ਆਉਂਦਾ ਸਾਡਾ ਇੱਧਰ ਮਨੀ ਸ਼ਮਸ਼ਾਨ ਘਾਟ ਦੇ ਵਿੱਚ ਸੰਗਲਾਂ ਨਾਲ ਬੰਨਿਆ ਹੋਇਆ ਸੀ ਮਨੀ ਨੂੰ ਇਹਦੇ ਭਰਾਵਾਂ ਵੱਲੋਂ ਮਨੀ ਸਿੱਧਾ ਦੇਖ ਪੁੱਤ ਅਤੇ ਅੱਜ ਵੀਰ ਇਹ ਸਾਡਾ ਠੀਕ ਹੋ ਰਿਹਾ ਸਾਡਾ ਕੋਮਲ ਪੁੱਤ ਬੋਲਣ ਲੱਗ ਗਿਆ ਚੱਲਣ ਲੱਗ ਗਿਆ ਸੜਕਾਂ 'ਤੇ ਰੁੜਦਾ ਸੀ ਵੀਰ ਇਸੇ ਤਰ੍ਹਾਂ ਹੀ ਵਿੱਕੀ ਅਤੇ ਵਿੱਕੀ ਦੀ ਸਿਸਟਰ ਘਰ 'ਚ ਆਪਣਾ ਮਲ ਮੂਤਰ ਖਾਣ ਲਈ ਮਜਬੂਰ ਸੀ ਦਰਸ਼ੂ ਬਾਬਾ ਅੱਖਾਂ 'ਤੇ ਰੋਸ਼ਨੀ ਹੈ ਨਹੀਂ ਅੱਧਾ ਮੱਚਿਆ ਹੋਇਆ ਸਰੀਰ ਲੈ ਕੇ ਘਰ ਆਪਣੇ ਪਿੰਡ 'ਚ ਐਵੇਂ ਘੁੰਮੀ ਜਾਂਦਾ ਕਰਵੀਰ ਸਿੰਘ ਕਾਕਾ ਅੱਖਾਂ ਦੀ ਰੋਸ਼ਨੀ ਹੈ ਨਹੀਂ ਬਾਪੂ ਸੜਕਾਂ 'ਤੇ ਰੁੜਦਾ ਭਰਾਵਾਂ ਦੀਆਂ 3 ਕੋਠੀਆਂ ਪੂਰੀਆਂ ਵੱਡੀਆਂ ਪਰ ਬਾਪੂ ਨੂੰ ਘਰੇ ਵੜਦਾ ਹੁਕਮ ਨੇ ਸੋਨੀ ਵੀਰ ਘਰੇ ਸੰਗਾਂ ਨਾਲ ਬੰਨਿਆ 6-7 ਸਾਲਾਂ ਤੋਂ ਇੱਕ ਮਜ਼ਬੂਰ ਮਾਂ ਨੇ 12 ਸਾਲਾਂ ਤੋਂ ਸ਼ੋਕ ਨੂੰ ਘਰ 'ਚ ਇਹਦੇ ਪੁੱਤਰਾਂ ਨੇ ਬੰਨਿਆ ਹੋਇਆ ਸੰਗਲ ਨਾਲ ਉੱਥੇ ਹੀ ਕੁੱਤਾ ਬੰਨਿਆ ਉੱਥੇ ਹੀ ਪਿਓ ਬੰਨਿਆ ਉਸੇ ਭਾਂਡੇ 'ਚ ਕੁੱਤੇ ਨੂੰ ਰੋਟੀ ਉਸੇ ਦੀ ਸ਼ੋਕ ਨੂੰ ਰਵੀ ਬੰਗਾਲ ਤੋਂ ਆ ਪੈਰ 'ਚ ਕੀੜੇ ਪਏ ਹੋਏ ਸੀਗੇ ਘਰ ਲੱਭ ਗਿਆ ਘਰਦੇ ਕਹਿੰਦੇ ਸਾਡੇ ਕੋਲ ਨਾ ਆਵੇ ਸੜਕਾਂ 'ਤੇ ਰੁੜਦਾ ਸੀ ਵੀਰ ਪੰਮਾ ਵੀਰ ਘਰ 'ਚ ਸੰਗਲਾਂ ਨਾਲ ਬੰਨਿਆ ਸੀ 20-22 ਸਾਲਾਂ ਤੋਂ ਉੱਥੋਂ ਖਿਲਾ ਕੇ ਲੈ ਕੇ ਆਏ ਪਚਨੰਗਲਾ ਪਿੰਡ ਹੁਸ਼ਿਆਰਪੁਰ ਦੇ ਵਿੱਚ ਬਾਪੂ ਸਰਲ ਸਿੰਘ ਆਪਣੇ ਘਰ ਦੇ ਬਾਹਰ ਹੀ ਆਪਣੇ ਭਰਾਵਾਂ ਦੇ ਘਰਾਂ ਦੇ ਬਾਹਰ ਦਰਖਤ ਦੇ ਥੱਲੇ ਸੜਕ 'ਤੇ ਸੌਂਦਾ ਸੀ 10 ਸਾਲਾਂ ਤੋਂ ਮੀਂਹ ਆ ਜਾਂਦੇ ਤਰਪਾਲ ਲੈ ਲੈਂਦਾ ਸੀ ਮੰਜੇ ਦੇ ਉੱਤੇ ਪਿਆ ਉਵੇਂ ਕੋਲੇ ਕੁੱਤੇ ਉਵੇਂ ਬੈਠਾ ਸ਼ੁਕਲਾ ਬਾਈ ਜੀ ਨੇ ਸਾਡੀ ਇਹ ਸੇਵਾ ਸ਼ੁਰੂ ਕਰਾਈ ਇਹ ਪਹਿਲਾ ਮੈਂਬਰ ਸਾਡਾ ਬਾਈ ਭਰਾ ਵਾ ਕੋਠੀ ਆ ਜਾਇਦਾਦ ਆ ਪਰ ਇਹਨੂੰ ਘਰੇ ਨਹੀਂ ਬਾੜਦਾ ਇੱਦਾਂ ਹੀ ਜੱਸੀ ਬਾਈ ਸਾਡਾ ਸੰਗਲਾਂ ਨਾਲ ਬੰਨਿਆ ਸੀ 11-12 ਸਾਲਾਂ ਤੋਂ ਘਰ ਦੇ ਵਿੱਚ ਇੱਕ ਬੁੱਢੀ ਮਾਂ ਵੱਲੋਂ ਪੱਪੂ ਬਾਈ ਸਾਡਾ ਇਹਨੂੰ ਫਰੀਦਕੋਟ ਤੋਂ ਲੈ ਕੇ ਆਏ ਜ਼ਮੀਨ ਜਾਇਦਾਦ ਦਾ ਪੈਸੇ ਆ ਉਹਨੂੰ ਸਾਂਭਣ ਵਾਸਤੇ ਰਿਸ਼ਤੇਦਾਰਾਂ ਨੇ ਕਮੇਟੀ ਬਣਾਈ ਹੋਈ ਆ ਪਰ ਪੱਪੂ ਨੂੰ ਸੰਭਾਲਣ ਵਾਲਾ ਕੋਈ ਨਹੀਂ ਇਸੇ ਤਰ੍ਹਾਂ ਹੀ ਬਾਪੂ ਗੁਰਮੇਲ ਸਿੰਘ ਮੁਕਤਸਰ ਸਾਹਿਬ ਤੋਂ ਲੈ ਕੇ ਆਏ ਪੈਰ 'ਚ ਕੀੜੇ ਪਏ ਹੋਏ ਸੀ ਬਾਪੂ ਜੀ ਦੇ ਸੋਨੂੰ ਸਾਡਾ ਕੋਟਕਪੂਰੇ ਤੋਂ ਲੈ ਕੇ ਆਉਂਦਾ ਵੀਰ ਪਰਿਵਾਰ ਨੇ ਜਦੋਂ ਦੇਖਿਆ ਪਾਜਾ ਤਾਂ ਇਹਨੂੰ ਭੀਖ ਮੰਗਣ ਲਾ ਤਾ ਬਾਪੂ ਸਾਡੇ ਸੁਖਜਿੰਦਰ ਸਿੰਘ ਢਾਲੀਵਾਲ ਸਾਹਿਬ ਦੀ ਲੱਤ ਟੁੱਟੀ ਹੋਈ ਸੀਗੀ ਇਕੱਲੇ ਹੀ ਘਰ ਦੇ ਵਿੱਚ ਸੀਗੇ ਅੱਜ ਸਾਡੇ ਕੋਲ ਰਹਿੰਦੇ ਨੇ ਸਾਡੇ ਨਾਲ ਸੇਵਾ ਕਰਾਉਂਦੇ ਨੇ ਬੂਟਾ ਵੀਰ ਯੂਪੀ ਤੋਂ ਲੈ ਕੇ ਆਉਂਦਾ ਚੂੜਾ ਟੁੱਟਿਆ ਹੋਇਆ ਸੀ ਵੀਰ ਦਾ ਅੱਜ ਸਾਡੇ ਨਾਲ ਸੇਵਾ ਕਰਵਾ ਰਿਹਾ ਜੀ ਮਨੋਜ ਫਿਰ ਇੱਥੇ ਆ ਗਿਆ ਰਕੇਸ਼ ਇਹ ਵੀਰ ਦਾ ਮੈਂਟਲੀ ਅਪਸੈਟ ਆ ਕੋਈ ਸੁੱਧ ਬੁੱਧ ਨਹੀਂ ਦੁਨੀਆਦਾਰੀ ਦੀ ਇਹਨੂੰ ਐਂ ਕਰੀ ਜਾਂਦਾ ਬਾਪੂ ਗੁਜਰਾਜ ਸਿੰਘ ਜੀ ਅਪਾਹਾ ਜ਼ਿੰਦਗੀ 40-45 ਸਾਲ ਆਪਣੇ ਪਰਿਵਾਰ ਨੂੰ ਇੱਥੋਂ ਪੈਸਾ ਕਮਾ ਕਮਾ ਪਿੰਡ ਭੇਜਦੇ ਰਹੇ ਜਦੋਂ ਅਪਾਹਾਜ ਹੋ ਗਿਆ ਪਰਿਵਾਰ ਕਹਿੰਦਾ ਸਾਡਾ ਤੂੰ ਕੁਛ ਨਹੀਂ ਲੱਗਦਾ ਲੁੱਗੀ ਬਾਬਾ ਜਿਹਨੂੰ ਅਸੀਂ ਬਾਪੂ ਨੂੰ ਇਹ ਰਵੀ ਵੀ ਹੈ ਨਾ ਨਾਂ ਇਹਨੂੰ ਅਸੀਂ ਲੁਧਿਆਣੇ ਸਿਵਲ ਹਸਪਤਾਲ ਦੇ ਬਾਹਰੋਂ ਲੈ ਕੇ ਆਏ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ ਇੱਦਾਂ ਹੀ ਸਾਡਾ ਵੀਰ ਅਮਿਤ ਫਰੀਦਾਬਾਦ ਤੋਂ ਆ ਲਾਪੈਰ ਹੱਥ 'ਚ ਕੀੜੇ ਪਏ ਹੋਏ ਚੰਡੀਗੜ੍ਹ 15 ਸੈਕਟਰ ਤੋਂ ਲਿਆਏ ਪੰਕਜ ਲੁਧਿਆਣੇ ਸਰਾਭਾ ਨਗਰ ਇਹਨੂੰ ਕੋਈ ਛੱਡ ਗਿਆ ਬੀਆਸ ਨਗਰ ਉੱਥੇ ਪਿਆ ਸੀ ਇੱਦਾਂ ਹੀ ਬਾਪੂ ਸਾਡਾ ਸੰਤ ਸਿੰਘ ਜੀ ਇੱਥੋਂ ਸਾਡੇ ਕੋਲ ਆਏ ਬਹੁਤ ਮਾੜੇ ਹਾਲਾਤਾਂ ਜਿਹੜੇ ਪਿੰਡ ਦੇ ਬੰਦੇ ਛੱਡ ਕੇ ਗਏ ਇੱਦਾਂ ਛਿੰਦਾ ਬਾਬਾ ਕੁੰਡ ਛਾਪਾ ਪਿੰਡ ਆ 22-23 ਸਾਲਾਂ ਤੋਂ ਘਰ 'ਚ ਸੰਗਲ ਨਾਲ ਬੰਨਿਆ ਹੋਇਆ ਸੀ ਬਾਪੂ ਗੁਰਮੇਲ ਸਿੰਘ ਗੇਲਾ ਭਰੋਵਾਲ ਤੋਂ ਲੈ ਕੇ ਆਉਂਦਾ ਬਾਪੂ ਅੱਖਾਂ ਤੋਂ ਉਹਨਾਂ ਪਿੰਡ ਦੇ ਵਿੱਚ ਜ਼ਿੰਦਗੀ ਬਤੀਤ ਕਰ ਕਿਤੇ ਉੱਥੇ ਡਿੱਗ ਪੈਂਦਾ ਸੀ ਕਿਤੇ ਉੱਥੇ ਬਾਪੂ ਗੋਕਲ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਸੀ ਸੜਕਾਂ ਦੇ ਉੱਪਰ ਰੁੜਦਾ ਸੀ ਬਾਪੂ ਸਾਡਾ ਜਮਾਤੂ ਬਾਈ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਐਕਸ ਸਰਪੰਚ ਮੁਖਤਿਆਰ ਸਿੰਘ ਨੇ ਫਿਰੋਜ਼ਸ਼ਾਹ ਪਿੰਡ ਦੇ ਵਿੱਚ ਉੱਥੋਂ ਲੈ ਕੇ ਆਏ ਬੂਟਾ ਬਾਈ ਲੰਮੇ ਜੱਟਪੁਰੇ 20-22 ਸਾਲਾਂ ਤੋਂ ਸੜਕਾਂ 'ਤੇ ਰੁੜਦਾ ਸੀ ਪੂਰੇ ਪੰਜਾਬ 'ਚੋਂ ਫਸਟ ਆਇਆ ਸੀ 10ਵੀਂ ਕਲਾਸ 'ਚ ਗਏ ਟਾਈਮ ਬਾਈ ਸਾਡੇ ਪ੍ਰੋਫੈਸਰ ਸਾਹਿਬ ਅੱਖਾਂ ਤੋਂ ਬਲਾਈਂਡ ਆ ਬਰੇਲ ਦੇ ਵਿੱਚ PhD ਕੀਤੀ ਹੋਈ ਆ ਮਿਊਜ਼ਿਕ ਦੀ ਚੰਗੇ ਵਧੀਆ
ਜ਼ਿੰਦਗੀ ਜਿਉਂਦੇ ਰਹੇ। ਅਖੀਰ ਨੂੰ ਲੱਤ ਟੁੱਟ ਗਈ, ਪੱਟ ਟੁੱਟ ਗਿਆ, 51 ਦਿਨ ਹਸਪਤਾਲ 'ਚ ਪਏ ਰਹੇ, ਕਿਸੇ ਨੇ ਸਾਹ ਨਹੀਂ ਲਏ। ਇੱਦਾਂ ਦੇ ਲੋਕ ਜਦੋਂ ਐਜੀਟੇਸ਼ਨ ਦੇ ਵਾਸਤੇ, ਧਰਨੇ ਦੇ ਵਾਸਤੇ ਤੁਹਾਡੇ ਨਾਲ ਖੜਦੇ ਨੇ, ਹੌਸਲਾ ਦੇਣ ਲਈ ਤੁਹਾਡੇ ਨਾਲ ਨਾਅਰੇ ਲਾਉਂਦੇ ਨੇ, ਤਾਂ ਹੌਸਲਾ ਹੋਰ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੈਂ ਦੋ ਲਫ਼ਜ਼ ਕਹਿਣੇ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹਨਾਂ ਗਵਰਨਮੈਂਟਾਂ ਨੇ ਸਾਨੂੰ ਸਿੱਖਾਂ ਨੂੰ ਅੱਜ ਤੱਕ ਆਪਣੇ ਨਾਂ ਮੰਨਿਆ ਹੀ ਨਹੀਂ। ਜਦੋਂ ਵੀ ਕੋਈ ਐਲਾਨ ਕਰਦੇ ਸਾਡਾ ਗੁਰਪੁਰਬ ਹੁੰਦਾ, ਕਹਿੰਦੇ ਸਿੱਖਾਂ ਦੇ ਪਹਿਲਾ ਗੁਰੂ ਜਾਂ ਸਿੱਖਾਂ ਦਾ ਦੂਜਾ ਗੁਰੂ। ਤੁਸੀਂ ਗੁਰੂ ਗ੍ਰੰਥ ਸਾਹਿਬ ਵੇਖੋ, ਉਹਦੇ ਵਿੱਚ ਕਿਤੇ ਬਾਣੀ ਨਹੀਂ, ਭਗਤਾਂ ਦੀ ਬਾਣੀ ਵਿੱਚ, ਉਹਦੇ ਵਿੱਚ ਰਵਿਦਾਸ ਵੀ ਆਉਂਦੇ ਨੇ, ਕਬੀਰ ਵੀ ਆਉਂਦਾ, ਉਹਦੇ ਵਿੱਚ ਨਾਮਦੇਵ ਵੀ ਆਉਂਦਾ, ਸੰਤਾਂ ਵੀ ਆਉਂਦਾ, ਗੰਗਾ ਕੰਜਰੀ ਵੀ ਆਉਂਦੀ ਹੈ। ਮਤਲਬ ਸਾਨੂੰ ਲੋਕਾਂ ਨੂੰ ਇਹਨਾਂ ਜਦੋਂ ਵੀ ਵੰਡ ਪਾਈ ਹੈ। ਹੁਣ ਕੈਪਟਨ ਹੈ ਇਹ, ਪਟਿਆਲੇ ਹੈ, ਪਟਿਆਲੇ ਦਾ, ਪਟਿਆਲੇ ਦੀ ਹਿਸਟਰੀ ਜਿਹੜਾ ਜਾਣਦਾ ਉਹ ਠੀਕ ਹੈ, ਜਿਹੜੇ ਨਹੀਂ ਜਾਣਦਾ। ਮੇਰਾ ਨਾਮ ਹੈ ਮਹਿੰਦਰਪਾਲ, ਪਿੰਡ ਮੇਰਾ ਬਜੂਪੁਰਾ, ਜ਼ਿਲ੍ਹਾ ਗੁਰਦਾਸਪੁਰ ਹੈ। ਉੱਥੇ ਬਾਰਾਦਰੀ ਵਿੱਚ ਉਸ ਮਹਾਰਾਜ ਨੇ ਨੰਗੀ ਔਰਤ ਦੀ ਫੋਟੋ ਬਣਾਈ ਸੀ, ਜਿਹੜੀ ਕਿ ਸਿੰਘਾਂ ਨੇ ਢਾਈ ਸੀ, ਇਹਨੇ ਤਾਰ ਦੁਆਲੇ ਲਾਤੀ। ਇੰਨਾ ਯਾਸ਼ੀ ਬੰਦਾ ਸੀ ਇਹਨਾਂ ਲੋਕਾਂ ਨੇ। ਜਿਹੜਾ ਬੰਦਾ ਆਪਣੀ ਜ਼ਮੀਰ ਵੇਚ ਕੇ ਜ਼ਮੀਨ ਲੈਂਦਾ, ਉਹਦੀ ਜ਼ਮੀਰ ਕਾਹਦੀ ਹੈ? ਇਹ ਫੌਜੀ ਕੈਪਟਨ ਹੈ, ਇਹਨੂੰ ਇੰਨੀ ਹਜ਼ਾ ਹੋਣੀ ਚਾਹੀਦੀ ਹੈ। ਇਹਦੇ ਭਰਾਵਾਂ ਦਾ ਅੱਤਿਆਚਾਰ ਹੋ ਰਿਹਾ, ਇਹ ਅੱਜ ਵੀ ਮੋਦੀ ਦਾ ਮੋਢੇ ਦਾ ਮੋਢਾ ਲੱਗ ਪੜਦੇ ਨਾਲ ਗੱਲ ਕਰਦਾ ਹੈ। ਇਹਨੂੰ ਇੰਨੀ ਕਾਕਲ ਆ ਰਿਹਾ ਵੀ ਜੱਟ ਭਰਾ ਹੈ, ਜੱਟਾਂ ਨਾਲ ਕੋਈ ਹਮਦਰਦੀ ਕਰੇ। ਵਾਹਿਗੁਰੂ ਖਾਲਸਾ, ਵਾਹਿ ਫਤਿਹ। ਯਾਨੀ ਕਿ ਬਾਪੂ ਜੀ ਦੇ ਜਜ਼ਬਾਤ ਸੀ ਅੱਖਾਂ ਤੋਂ, ਤਾਂ ਚਾਹੇ ਬਾਪੂ ਨੂੰ ਨਹੀਂ ਦਿਖਾਈ ਦਿੰਦਾ, ਪਰ ਮਨ ਦੀ ਅੱਖ ਦੇ ਨਾਲ ਬਾਪੂ ਸਾਰਾ ਕੁਝ ਸਮਝਦੇ ਨੇ। ਅਸੀਂ ਉਹਨਾਂ ਭਰਾਵਾਂ ਦੇ ਨਾਲ ਹਾਂ, ਅਸੀਂ ਉਹਨਾਂ ਵੀਰਾਂ ਦੇ ਨਾਲ ਹਾਂ। ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਾਡੀ ਆਵਾਜ਼ ਉਹਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਕਿਸੇ ਬਿਨਾਂ ਵਜ੍ਹਾ ਤੋਂ ਉੱਥੇ ਜਾ ਨਹੀਂ ਰਹੇ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਦੋਨੇ, ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਦਿਹਾੜਾ, 551 ਦਿਹਾੜਾ ਜਨਮ ਦਾ, ਅਸੀਂ ਖੁਸ਼ੀਆਂ ਨਾਲ ਮਨਾਉਂਦੇ ਹਾਂ। ਜੇ ਅੱਜ ਐਜੀਟੇਸ਼ਨ ਨਾ ਹੁੰਦੀ ਸਾਡੇ ਪੰਜਾਬ 'ਚ ਅੱਜ ਦੇ ਦਿਨ, ਪਰ ਲੋਕ ਕਿੰਨੀਆਂ ਖੁਸ਼ੀਆਂ ਨਾਲ ਜਨਮ ਦਿਨ ਦਿਹਾੜਾ ਮਨਾਉਂਦੇ ਆ, ਕਿੱਦਾਂ ਲਾਈਟਿੰਗ ਦੀਵੇ ਬਾਲੇ ਜਾਂਦੇ ਆ। ਪਰ ਸਾਡੇ ਪੰਜਾਬ 'ਚ ਇਸ ਵਾਰ ਦੀ ਦੀਵਾਲੀ ਵੀ ਕਾਲੀ ਰਹੀ ਆ, ਅਤੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਵੀ ਸਾਡਾ ਉਨਾ ਖੁਸ਼ੀਆਂ ਨਾਲ ਨਹੀਂ ਗੁਜ਼ਰਿਆ, ਕਿਉਂਕਿ ਅੰਦਰੋਂ ਮਨ ਹੀ ਦੁਖੀ ਆ। ਜਦੋਂ ਸਾਡਾ ਅੱਧਾ ਪੰਜਾਬ ਤਾਂ ਦਿੱਲੀ ਬੈਠਾ, ਬਾਰਡਰਾਂ 'ਤੇ ਬੈਠਾ, ਸੜਕਾਂ 'ਤੇ ਬੈਠਾ, ਰੌਲ ਰਿਹਾ, ਨਾ ਤਾਂ ਸਰਕਾਰਾਂ ਨੂੰ ਸਮਝ ਆ ਰਹੀ ਆ, ਨਾ ਸਾਡੇ ਉਹਨਾਂ ਘਟੀਆ ਸਿਸਟਮ ਨੂੰ ਚਲਾਉਣ ਵਾਲੇ ਬਾਬੂਆਂ ਦੇ ਸਮਝ ਆ ਰਹੀ ਆ। ਕਾਨੂੰਨ ਬਣਾਤਾ ਕਹਿੰਦੇ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦੇ ਭਲੇ ਲਈ, ਉਹ ਭਲੇ ਉਹ ਲੋਕੋ। ਜਦੋਂ ਇੱਕ ਬੰਦਾ ਭੁੱਖਾ ਤੁਸੀਂ ਉਹਨੂੰ ਰੋਟੀ ਖਵਾ ਰਹੇ, ਉਹ ਕਹਿ ਰਿਹਾ ਮੈਂ ਨਹੀਂ ਖਾਣੀ, ਮੈਂ ਰੱਜਿਆ ਹੋਇਆ, ਮੈਂ ਨਹੀਂ ਖਾਣੀ, ਉਹਨੂੰ ਧੱਕੇ ਨਾ ਖਵਾਉਂਗੇ। ਉਹੀ ਸਾਡੇ ਨਾਲ ਹੋ ਰਿਹਾ, ਸਾਨੂੰ ਧੱਕੇ ਨਾਲ ਸਾਡੇ 'ਤੇ ਕਸੂਨ ਜਿਹੜੇ ਕਾਨੂੰਨ ਥੋਪੇ ਜਾ ਰਹੇ ਆ। ਅਸੀਂ ਇਹ ਕਾਨੂੰਨਾਂ ਨੂੰ ਬਿਲਕੁਲ ਨਹੀਂ ਮੰਨਦੇ, ਅਸੀਂ ਚਾਹੁੰਦੇ ਹਾਂ ਕਾਨੂੰਨ ਖਾਰਜ ਹੋਣ, ਸਿਰੇ ਤੋਂ ਇਹਨਾਂ ਨੂੰ ਖਾਰਜ ਕੀਤਾ ਜਾਵੇ। ਜੋ ਪਰਾਲੀਆਂ ਨੂੰ ਅੱਗ ਲਾਉਣ ਲਈ ਜੁਰਮਾਨੇ ਰੱਖੇ ਗਏ ਆ, ਉਹ ਵੀ ਕਾਨੂੰਨ ਜਿਹੜਾ ਆਰਡੀਨੈਂਸ ਉਹ ਵੀ ਖਤਮ ਹੋਵੇ। ਸਾਨੂੰ ਕਿਸਾਨਾਂ ਨੂੰ ਜਿਉਂ ਲੈਣ ਦਿਓ, ਜਿੰਨੀ ਸਾਨੂੰ ਕਿਰਤ ਬਾਈ ਆਦ ਕਾਲ ਤੋਂ ਅੱਗ ਲੱਗਦੀ ਰਹੀ ਹੈ, ਗੁਰੂ ਨਾਨਕ ਕਹਿੰਦੇ ਐਵੇਂ ਲੱਗਣੀ ਹੈ, ਗੁਰੂ ਨਾਨਕ ਸ਼ੁਰੂ ਤੋਂ ਅੱਗ ਲੱਗਦੀ ਆ ਰਹੀ ਹੈ। ਹੁਣ ਇਹਦਾ ਕਾਨੂੰਨ ਬਣਾਤੇ, ਜਿੱਥੇ ਮਰਜ਼ੀ ਫਸਲ ਲੈ ਕੇ ਵੇਚੋ, ਕਿਸਾਨ ਇੱਥੋਂ ਫਸਲ ਲੈ ਜਾਏਗਾ ਜੰਮੂ, ਜੰਮੂ ਉਹਦੀ ਫਸਲ ਦਾ ਮੁੱਲ ਨਾ ਮਿਲੇਗਾ, ਫਿਰ ਵਾਪਸ ਲਏਗਾ। ਜੱਟ ਤੇ ਉੱਜੜ ਗਿਆ, ਉਹਨੂੰ ਆਉਣ ਦਾ ਕਿਰਾਇਆ ਪਏਗਾ, ਜਾਣ ਦਾ ਪਏਗਾ, ਇਹ ਮੋਦੀ ਨੇ ਕਿਰਾਇਆ ਦੇਣੇ? ਗੱਲ ਤਾਂ ਇੱਥੇ ਕਾਨੂੰਨ ਬਣਿਆ ਆਪਣੇ ਵਾਸਤੇ। ਬਿਲਕੁਲ ਜੀ ਬਿਲਕੁਲ, ਗੱਲ ਤਾਂ ਇੱਥੇ ਆ ਜੀ ਵੀ ਬੰਦਾ ਕਰੇ ਤੇ ਕਰੇ ਕੀ, ਜੇ ਕਿਰਤ ਕਰਕੇ ਵੀ ਨਹੀਂ ਖਾਣ ਦਿੰਦੇ। ਅਸੀਂ ਆਪਣੀ ਕਿਰਤ ਕਰਕੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਹਲ ਚਲਾ ਕੇ ਸਿਖਾਇਆ ਵੀ ਕਿਰਤ ਕਰੋ ਵੰਡ ਛਕੋ, ਅਸੀਂ ਕਿਰਤ ਕਰਕੇ ਵੰਡ ਛਕਣ ਦੀ ਗੱਲ ਕਰਦੇ ਹਾਂ। ਚਾਹੇ ਸਾਨੂੰ ਡੰਡਿਆਂ ਨਾਲ ਕੁੱਟਿਆ ਉੱਥੇ ਪੁਲਿਸ ਨੇ, ਚਾਹੇ ਉਹਨਾਂ ਨੇ ਆਸੂ ਗੈਸ ਸਿੱਟੇ ਸਾਡੇ 'ਤੇ, ਚਾਹੇ ਕੈਨਨ ਵਾਟਰ ਕੈਨਨ ਨਾਲ ਪਾਣੀ ਦੀਆਂ ਠੰਡੇ ਦੀਆਂ ਗੰਦੇ ਪਾਣੀ ਦੀਆਂ ਵਿਛਾਲਾਂ ਮਾਰੀਆਂ ਸਾਡੇ 'ਤੇ, ਪਰ ਸਾਨੂੰ ਫਿਰ ਵਾਹਿਗੁਰੂ ਨੇ ਇਹੀ ਸਿਖਾਇਆ ਹੋਇਆ, ਅਸੀਂ ਉਹਨਾਂ ਨੂੰ ਪ੍ਰਸ਼ਾਦਾ ਸਿਖਾ ਰਹੇ ਹਾਂ। ਉੱਥੇ ਲਾਈਨਾਂ 'ਚ ਬੈਠੀ ਪੁਲਿਸ ਦੇ ਜਿਹੜੇ ਮੁਲਾਜ਼ਮ ਆ, ਨੌਜਵਾਨ ਆ, ਉਹ ਉਹਨਾਂ ਬਾਬਿਆਂ ਤੋਂ, ਉਹਨਾਂ ਬਜ਼ੁਰਗਾਂ ਤੋਂ ਪ੍ਰਸ਼ਾਦਾ ਛੱਕ ਰਹੇ ਜਿਨ੍ਹਾਂ ਨੂੰ ਕੁੱਟ ਕੇ ਹਟੇ ਆ। ਵੀਡੀਓ ਫੋਟੋਆਂ ਆਪਾਂ ਸੋਸ਼ਲ ਮੀਡੀਆ 'ਤੇ ਸਾਰਿਆਂ ਨੇ ਦੇਖੀਆਂ, ਉੱਥੇ ਕਿੰਨਾ ਸਾਡੇ ਨਾਲ ਧੱਕਾ ਹੋਇਆ, ਕਿੰਨਾ ਸਾਡੇ ਨਾਲ ਉੱਥੇ ਜ਼ੁਲਮ ਹੋਇਆ। ਸਾਨੂੰ ਪਹਿਲਾਂ ਹਰਿਆਣੇ ਦੇ ਬਾਰਡਰਾਂ 'ਤੇ ਰੋਕਿਆ ਗਿਆ 10 ਥਾਵਾਂ 'ਤੇ, ਤਾਂ ਹਰਿਆਣੇ ਦੇ ਵਿੱਚ ਵਿੱਚ ਹੀ ਸਾਨੂੰ ਕਿੰਨੀ ਥਾਵਾਂ 'ਤੇ ਉਹਨਾਂ ਨੇ ਐਡੇ ਐਡੇ ਵੱਡੇ ਟੋਏ ਪੱਟਤੇ। ਸਰਕਾਰਾਂ ਪ੍ਰੋਪਰਟੀ ਜਿਹੜੀ ਸਰਕਾਰੀ ਪ੍ਰੋਪਰਟੀ ਆ ਉਹਨੂੰ ਬਚਾਉਂਦੇ ਆ ਹਮੇਸ਼ਾ, ਧਰਨੇ ਵਾਲਿਆਂ 'ਤੇ, ਐਜੀਟੇਸ਼ਨ ਵਾਲਿਆਂ 'ਤੇ। ਇਸ ਚੀਜ਼ ਦਾ
ब्लेम लगता रहा भी ये नुकसान करते ने सरकारी प्रॉपर्टी का, पर इस बार सरकारी प्रॉपर्टी का नुकसान जिहड़ा कीता वो कीता खुद सरकार ने। बड़े हाईवे जिहड़े नैशनल हाईवे के उत्ते 50-60 फुट के बड़े टोए पटते तारा कंडियालियां लाती सड़कों के बच्चे एडे एडे वे खड्डे पटते ट्रक समाज वालों के बच्चे तो सरकार नुकसान कर रही है साढ़े टैक्स के पैसों का। तो असी बेनती करते हैं सरकार नू, मोदी सरकार नू चेतावनी दिने हैं, साडा ये परिवार चाहे अपाहज आ चाहे मैंटली अपसैट आ चाहे कीड़ियां तो खाधे जा रहे थे किसी टाइम चाहे संगलां नाल बन्ने होए सी चाहे गुलामी भरी जिंदगी जिउंदे सी, पर इन्हां दीआं जमीरां तेरे नाल ज़्यादा जागदियां मोदी, तेरे नालों ज़्यादा इन्हां दीआं जमीरां जिउंदियां। अजे थोड़ी जमीर मर गई, तुसीं वड्डे घराणियां नू बेचता हिंदुस्तान, भारत भारत माता की जय कहण वालियां ने भारत माता आपकी बेचती मोदी ने उन्हां घराणियां नू जिहड़े अडानी अंबानी उन्हां दे हत्थ दे विच आ। सिर्फ एक वोट तंत्र का राज इत्थे होया, सिर्फ वोटां दी राजनीति हो रही आ, वोटां तों बिना कोई गल नहीं कीती जा रही, सिर्फ ते सिर्फ वोटां करके उन्हां घराणियां दे हत्थ मजबूत कीते जा रहे आ तां जो उह इन्हां दे हत्थ मजबूत करन। बापू केसर सिंह धारीवाल साडे साबका सरपंच साहब ये भी तुहानूं कुछ कहणगे, बापू जी किदां तुहानूं जिहड़े उत्थे दिल्ली संगत जा रही आ जिहड़ा नारे ला रहे ने संगत भी कानून वापस लाओ पंजाब नूं खत्म ना करो, मोदी दी गलती है जां नहीं? पूरी गलती आ, ये मजदूरों नू ते आप जा किसानों नू कुछ मिलता ही नहीं, ना रिओ मिलता ना बिजली मिलती आ, ये किन्ने मूहरे मूहरे हो के मरता, ये मोदी उन्होंने थले छिटन दाई जाता, एक चाह बेचता बंदा जिन्हू छुड़ता गई इन्नी दुनिया नू पागल करी फिरता तो वह कितने जीण जोगा, ये पर कोई रोक नहीं छकता, इन्हों रब के उत्ते हाथ वा, रब इन्हों के नाल साथ देगा। बोले सादा परिवार जातां पातां धर्मां तों उपर उठ के मनुखता दी सेवा दी गल करदे आ, साडे परिवार दे मैंबरां दी वाहिगुरू सच्चे पातशाह ने बड़ी नेड़े हो के सुनिया, कोई मर रहा सी सड़क ते पिया उन्हां दी अरदासां सुनिया, वाहिगुरू ने सानू कलजुगियां नूं इत्थे भेजिया सी जाके लै आए ते अज तंदरुस्ती भरिया जीवन बतीत करदे आ। उन्हां ਬਜ਼ੁਰਗਾਂ ਵੀਰਾਂ ਬੱਚਿਆਂ ਦੀਆਂ ਦੁਆਵਾਂ ਅਤੇ ਅਰਦਾਸਾਂ ਵੀ ਬਹੁਤ ਛੇਤੀ ਲੱਗਦੀਆਂ, ਅਸੀਂ ਦੁਆ ਕਰਦੇ ਹਾਂ ਵਾਹਿਗੁਰੂ, ਅਸੀਂ ਅਰਦਾਸ ਕਰਦੇ ਹਾਂ ਸੱਚਿਆ ਪਾਤਸ਼ਾਹ ਸਾਡੇ ਵੀਰਾਂ ਦਾ, ਉਹਨਾਂ ਦਾ, ਸਾਡੇ ਬਜ਼ੁਰਗਾਂ ਦਾ, ਸਾਡੀਆਂ ਮਾਵਾਂ ਦਾ, ਯਾਨੀ ਕਿ ਤੰਦਰੁਸਤੀ ਭਰਿਆ ਜੀਵਨ ਹੋਵੇ, ਚੜ੍ਹਦੀ ਕਲਾ ਵਾਲਾ ਜੀਵਨ ਹੋਵੇ, ਜਿਹੜੇ ਉੱਥੇ ਜੂਝ ਰਹੇ ਨੇ ਬਾਰਡਰਾਂ ਅਤੇ ਸੜਕਾਂ 'ਤੇ ਬੈਠੇ, ਸਾਡੇ ਮਨ 'ਚ ਲੂਰੀਆਂ ਉੱਠਦੀਆਂ ਵੀ ਅਸੀਂ ਵੀ ਜਾਈਏ ਉੱਥੇ, ਪਰ ਸਾਡੀ ਮਜਬੂਰੀ ਸਾਡਾ ਪਰਿਵਾਰ ਆ ਜਿਹੜਾ ਉਹ ਬਹੁਤ ਵੱਡੀ ਮਜਬੂਰੀ ਆ। ਅੱਜ ਸਾਡੇ ਬਾਪੂ ਦਰਸ਼ਨ ਲਾਲ ਜੀ ਦੀ ਸਵੇਰੇ ਸਵੇਰੇ ਡੈਥ ਹੋ ਗਈ, ਅੱਜ ਅਸੀਂ ਸੋਚਿਆ ਸੀ ਵੀ ਇੱਕ ਅੱਧੇ ਦਿਨ ਦੇ ਵਿੱਚ ਉੱਥੇ ਜਾ ਕੇ ਆਵਾਂਗੇ, ਪਰ ਬਾਪੂ ਜੀ ਦੀ ਡੈਥ ਹੋਣ ਕਰਕੇ ਅਸੀਂ ਫਿਰ ਹੁਣ ਕੱਲ੍ਹ ਨੂੰ ਸੰਸਕਾਰ ਕਰਨਾ ਉਹਨਾਂ ਦਾ, ਅਤੇ ਪਰਸੋਂ ਇੱਕ ਬਾਪੂ ਦਾ ਸੰਸਕਾਰ ਕੀਤਾ। ਇੱਦਾਂ ਹਰ ਰੋਜ਼ ਇੱਦਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਦੇ ਕਾਰਨ ਅਸੀਂ ਦਿੱਲੀ ਨਹੀਂ ਪਹੁੰਚ ਸਕੇ, ਸਾਡੇ ਪਰਿਵਾਰ ਦੀਆਂ ਇਹ ਮਾਵਾਂ ਭੈਣਾਂ ਇਹ ਵੀ ਪੂਰੇ ਜੋਸ਼ ਚਾਹੋ ਜਲਾਲ ਦੇ ਵਿੱਚ ਨੇ। ਮੋਦੀ ਸਰਕਾਰ ਬੇਬੇ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸਾਰ ਮਜ਼ਦੂਰ ਏਕਤਾ ਜਿੰਦਾਬਾਦ, ਸਾਰ ਮਜ਼ਦੂਰ ਏਕਤਾ ਜਿੰਦਾਬਾਦ। ਸਾਰੇ ਮੈਂਬਰਾਂ ਦੀਆਂ ਦੁਆਵਾਂ ਤੁਹਾਡੇ ਨਾਲ ਆ ਵੀਰੋ, ਭਰਾਵੋ ਭੈਣੋ ਸਾਡੀਆਂ ਮਾਵੋ, ਅਸੀਂ ਤੁਹਾਡੇ ਨਾਲ ਆ, ਅਸੀਂ ਦਿਲੋਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਤੁਸੀਂ ਉੱਥੋਂ ਜਿੱਤ ਕੇ ਮੁੜੋ, ਅਤੇ ਸਾਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਬਲ ਬਖਸ਼ਣ ਵੀ ਅਸੀਂ ਤੁਹਾਡੇ ਨਾਲ ਆ ਕੇ ਖੜ ਸਕੀਏ, ਸਾਥ ਦੇ ਸਕੀਏ। ਕੋਈ ਭੈਣ ਭਰਾ ਜਿਹੜੇ ਉੱਤੇ ਹੈਗੇ ਆ ਉਹਨਾਂ ਨੂੰ ਬੇਨਤੀ ਆ ਵੀ ਜੇ ਕੋਈ ਖਾਸ ਜ਼ਰੂਰਤ ਆ ਕਿਸੇ ਚੀਜ਼ ਦੀ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਅਗਰ ਕੋਈ ਰਾਸ਼ਨ ਦੇ ਵਿੱਚ ਜ਼ਰੂਰਤ ਆ, ਕੋਈ ਗਰਮ ਕੱਪੜਿਆਂ ਦੀ ਜ਼ਰੂਰਤ ਆ, ਅਸੀਂ ਦਿੱਲੀ ਤੁਹਾਡੇ ਤੱਕ ਪਹੁੰਚ ਦੇ ਜ਼ਰੂਰ ਕਰਾਂਗੇ। ਇੰਨੀਆਂ ਕਿ ਸਾਡੀਆਂ ਬੇਨਤੀਆਂ, ਇੰਨੀਆਂ ਕਿ ਤੁਹਾਡੇ ਅੱਗੇ ਸਾਡੀਆਂ ਇਹ ਸੀਗੀਆਂ ਕੁਝ ਜਿਹੜੇ ਜਜ਼ਬਾਤ ਸਾਂਝੇ ਕਰਨੇ ਸੀ ਤੁਹਾਡੇ ਨਾਲ ਸੱਚੇ ਪਾਤਸ਼ਾਹ ਅੱਗੇ। ਤੁਸੀਂ ਵੀ ਸਾਰੇ ਜਣੇ ਅਰਦਾਸ ਕਰਿਓ ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਵੀਰਾਂ ਭਰਾਵਾਂ ਅਤੇ ਬੱਚਿਆਂ ਅਤੇ ਬਜ਼ੁਰਗਾਂ ਵਾਸਤੇ ਜਿਹੜੇ ਉੱਥੇ ਇਸ ਟਾਈਮ ਉੱਥੇ ਖੜ੍ਹੇ ਮੋਦੀ ਨਾਲ ਪੂਰੀ ਯਾਨੀ ਕਿ ਇੱਕ ਕਹਿ ਲਈਏ ਵੀ ਟੱਕਰ ਲੈ ਰਹੇ ਨੇ, ਅਤੇ ਸੱਚੇ ਪਾਤਸ਼ਾਹ ਤੁਹਾਨੂੰ ਵੀ ਸਮੱਤ ਬਖਸ਼ੇ ਜਿਹੜੇ ਘਰਾਂ 'ਚ ਬੈਠੇ ਆ ਵੀ ਤੁਸੀਂ ਵੀ ਉੱਥੇ ਜਾਵੋ, ਉੱਥੇ ਪਹੁੰਚੋ, ਇਸ ਐਡੀ ਐਜੀਟੇਸ਼ਨ ਦਾ, ਇਸ ਧਰਨੇ ਦਾ, ਇਸ
ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਤੁਸੀਂ ਸਾਥ ਦੇ ਸੀ। ਸਾਡਾ ਪਰਿਵਾਰ ਪੂਰਾ ਦਿਲੋਂ ਤਨੋਂ ਮਨੋਂ ਪੂਰਾ ਅਸੀਂ ਤੁਹਾਡੇ ਨਾਲ ਆ ਵੀਰੋ, ਵੱਧ ਕੇ ਚੜ੍ਹ ਕੇ ਲੜਾਈ ਕਰੋ, ਆਪਣੇ ਹੱਕਾਂ ਦੀ ਲੜਾਈ ਲੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਬੋਲੇ ਸੋਨਾ ਸਾ।